नमस्ते आदाब सत श्री अकाल, मैं शिखर संधीर, स्टार कनाडा वेख रहे सारे ही दर्शकों का निघा स्वागत कर दी। अज के शो का नाम है वक्री मुलाकात। तो इस शो के विच मैं थोनू वक्रे जे लोगों नाल मिलाऊंगी जिन्हों की शख्सियत अपने आप ही वक्री है। तो अज जिन्होंने मैं मिलाने वाली हाँ वो अपने आप च वक्रे ने। तो मैं थोनू थोड़ी जी हिंट दूंगी, आई नो तुसी समझ गए हो। तो फिर मुलाकात कर दिया पवी बाजना। सत श्री अकाल सर। सत श्री अकाल शिखर, सत श्री अकाल। किवें सर? सब फर्स्ट क्लास, A1। A1 दर्शकों नूं की कहना चाहोगे तुसी? सब तो पहला सा स्टार कनेडा वेखण वाले सारे ही मेरे रब वर्गे स्रोतियां नूं पमी बाई वालों सत श्री अकाल, अदाब ते नमस्कार। सर मैं थोड़े तो पूछना चाहूँगी कि जे मैनू थोड़ी अटेंशन पानी होएगी तो मैं सब तो वधिया तरीका की होगा? तू दस ना। नहीं मैं थोड़ी अटेंशन पानी ना तो केड़ा तरीका होगा सब तो वधिया? क्योंकि बंदे नूं खुद सोचना चाहिए। नहीं पर सर फिर भी मतलब आम गलबात करन ते तुसी मतलब अटेंशन थोड़ी ले ले ली जांदी है या फिर मतलब कुछ अनोखा वखरा करना पैंदा? नहीं कुछ नहीं वखरा करना पैंदा। जिद्दां सादगी नाल मैं बिल्कुल एक एज यूजुअल इंसान हाँ, एज यूजुअल। ते कोई किसी किस्म दी कोई दिमाग दे विच पथूर नहीं कि जी मैं सैलीब्रिटी हाँ, कोई किसी किस्म का पथूर नहीं कि जी मैं बहुत बड़ा। नो नो वे, मैं बीइंग ए ह्यूमन आई ट्राई माई लेवल बेस्ट। मेरी कोशिश होंगी है कि मैं हर बंदे उस निग नाल, उस मोह नाल, उस शिद्दत दे नाल उहदे नाल गलबात करा, गुफ्तगू करा जा उन्हूं मिला। ठीक है सर। तुसी क्या हाँ, तुसी सैलीब्रिटी नहीं सर, तुसी सैलीब्रिटी तो हो, हुण थोड़ा फेवरेट सैलीब्रिटी कौन है? मेरे तो बहुत ने सर। सब तो मनपसंदीदा देखो जिंदगी दे विच जिहड़ा बंदा कोई अच्छा काम करता हैगा ते मेरी कोशिश होंदी है कि मैं उन्हूं एप्रीशिएट करा। मेरी कोशिश होंदी है कि मैं उन्हूं नेड़े होके जाना, उन्हूं मिला। ते बखरे बखरे फील्डां दे मेरे चोणवे बंदे ने। मैनू कला महज सिंगिंग दा जा थिएटर दा जा फिल्मा दा ही जनून नहीं। मैं स्पोर्ट्स दा भी बहुत मतलब के अपाशकां ते आप स्पोर्ट्स कीती है लाइफ दे विच। अच्छे टीचर दा भी मैं फैन हाँ, अच्छे राइटर्स दा भी मैं फैन हाँ। तो सो इस करके मैं जिंदगी दे विच मेरे मूहरे तो बहुत मतलब के बड़े बड़े नाम ने जिन्हां जिन्हां नूं मैं मनदा भी हाँ दीज पीपल्स आर गुड एंड अचीवर ने अपनी अपनी फील्ड दे। तो इन्हां नूं मुहब्बत करना, इन्हां दे बारे च जानना, इन्हां नूं मिलना मेरी विश रहिंदी है। सर तुसी पर फिर भी तुसी दस्या नहीं कि एक नाम जेड़ा मतलब तुसी मिलके खुश हो गए हो, लरूह नूं सुकून मिलदी होवे जिन्हां नूं मिलके थोनूं? मैं तां ही ओही तुहानूं दस रहा ना, वक्री वक्री फील्ड च लग्गा। मैं हर फील्ड च वक्री वक्री फील्ड च बहुत बंदे ने जिन्हां नूं मैं सल्यूट करदा, जिन्हां नूं मैं सल्यूट। फिर भी नाम बिल्कुल नहीं दस्या इन्हां ने। तुसी अपने फ्री टाइम च की करदे हो? मैं फ्री टाइम दे विच एंजॉय करदा। मैं पढ़दा, किताबां पढ़दा ते मैं कुछ लिखण दी कोशिश करदा। सर तो कुछ जे तुसी लिखण दी गल कर ही दित्ती है तां कुछ थोड़ा लिखा होया? मैं फिक्शंस मतलब कि उस किस्म दीआं कोई अपने किसी बंदे दी जीवनी लिखणी है, किसी फिक्शन दे उत्ते काम करना है, मैं उस तरह दा लिखदा। मैं गीत गज़ल नहीं लिखदा हैगा, मैं उस किस्म दा लिखदा। ते प्लस कहिंदे ने मेरी कोशिश हुंदी है कि भी मैं अच्छे लोकां नूं पढ़ा, अच्छे लोकां नूं माणा, जिहड़े अच्छे राइटर्स ने चाहे पंजाबी दे ने चाहे इंग्लिश दे ने, उह नहीं कोई मैंने रखदा। ते गल तां इह है कि उन्होंने लिखिया की हैगा, किस तरह दा लिखिया। न्यूज़ पेपरस मैं डेली 4 न्यूज़ पेपर पढ़दा। डेली 4 न्यूज़ पेपर? कमाल है। सो मतलब के ਮੈਨੂੰ ਬਚਪਨ ਤੋਂ ਹੀ ਮੇਰੇ ਫਾਦਰ ਵੱਲੋਂ ਮਤਲਬ ਕਿ ਇਹ ਗੁੜਤੀ ਮਿਲੀ ਹੋਈ ਹੈ। ਮੈਂ ਜਦੋਂ ਛੋਟਾ ਹੁੰਦਾ ਸੀ ਤਾਂ ਮੈਂ ਉਹਨਾਂ ਨੂੰ ਹਮੇਸ਼ਾ ਪੇਪਰ ਪੜ੍ਹਦਿਆਂ ਦੇਖਿਆ ਅਤੇ ਉਹ ਸ਼ੌਕ ਮੇਰੇ 'ਚ ਹੌਲੀ ਹੌਲੀ ਉਤਪੰਨ ਹੋ ਗਿਆ। ਜੇ ਹੁਣ ਬਚਪਨ 'ਤੇ ਆਪਾਂ ਪਹੁੰਚ ਗਏ ਹਾਂ ਤਾਂ ਤੁਹਾਡੀ ਫਾਦਰ ਸਾਹਿਬ ਦੇ ਨਾਲ ਝਿੜਕਾਂ ਪਈਆਂ ਕਿਤੇ? ਬੜੀਆਂ
ਹੈ ਤੇ ਦੇਖੋ ਉਹ ਕਿਹੜਾ ਬੱਚਾ ਹੈ ਜਿਹੜਾ ਬੱਤਾ ਇੰਟੈਲੀਜੈਂਟ ਹੁੰਦਾ ਝਿੜਕਾਂ ਉਸੇ ਨੂੰ ਪੈਂਦੀਆਂ ਨੇ ਮੈਨੂੰ ਉਹ ਪੈਂਦੀਆਂ ਨੇ ਫਿਰ ਤੂੰ ਇੰਟੈਲੀਜੈਂਟ ਕੁੜੀ ਆ ਨਾ ਅੱਛਾ ਫਿਰ ਐਸਾ ਕੋਈ ਵਾਕਿਆ ਦੱਸੋ ਜਿਹੜਾ ਤੁਹਾਨੂੰ ਹੰਸ ਲੱਗ ਨਾ ਭੁੱਲਿਆ ਹੋਵੇ ਤੇ ਬਹੁਤ ਝਿੜਕਾਂ ਪਈਆਂ ਹੋਣ ਦੇਖੋ ਗੱਲ ਇਹ ਹੈ ਵੀ ਸ਼ਰਾਰਤਾਂ 'ਚ ਮੈਂ ਬਹੁਤ ਮੋਹਰੀ ਰਿਹਾ ਕਿਉਂਕਿ ਮੈਂ ਆਪਦੇ ਫਾਦਰ ਮਾਦਰ ਦਾ ਸਿਰਫ ਤੇ ਸਿਰਫ ਦੋ ਵੱਡੀਆਂ ਭੈਣਾਂ ਦਾ ਇੱਕ ਭਰਾ ਸੀ ਅਤੇ ਛੋਟਾ ਸੀ ਅਤੇ ਲਿਬਰਟੀ ਲੈਜੈਂਡ ਦੇ ਛੋਟਾ ਹੋਣ ਦੇ ਨਾਤੇ ਸੋ ਉਹਦੇ 'ਚ ਬੜੀਆਂ ਸ਼ਰਾਰਤਾਂ ਜਿਹੜੀਆਂ ਹੈਗੀਆਂ ਨੇ ਬਚਪਨ 'ਚ ਕਰਦਾ ਅਤੇ ਮੈਂ ਛੋਟਾ ਹੁੰਦਾ ਆਪਦੇ ਡੈਡੀ ਦੀ ਨਕਲ ਲਾਉਂਦਾ ਉਹਨਾਂ ਦੇ ਮੂਹਰੇ ਬੋਲਦਾ ਮਤਲਬ ਕਿ ਉਹਨਾਂ ਦੇ ਮੂਹਰੇ ਜਿਵੇਂ ਉਹ ਕਹਿੰਦੇ ਅਤੇ ਮੈਂ ਉਵੇਂ ਬੋਲ ਦੇਣਾ ਅਤੇ ਫਿਰ ਉਸ ਤੋਂ ਬਾਅਦ ਕਹਿੰਦੇ ਨੇ ਜਿਹੜਾ ਹੈਗਾ ਮੈਨੂੰ ਆਹ ਜਿਹੜਾ ਸ਼ੌਕ ਗਾਉਣ ਦਾ ਸ਼ੌਕ ਨੱਚਣ ਦਾ ਸ਼ੌਕ ਉਹ ਵੀ ਮੈਨੂੰ ਬਚਪਨ 'ਚ ਹੀ ਮਿਲਿਆ ਬੋਲਣ ਦਾ ਜੋ ਸਲੀਕਾ ਹੈਗਾ ਉਹ ਮੈਨੂੰ ਮੇਰੇ ਫਾਦਰ ਤੋਂ ਮਿਲਿਆ ਉਹ ਉਸ ਟਾਈਮ ਦੇ ਬਹੁਤ ਵੱਡੇ ਡਿਬੇਟਰ ਸਨ ਅਤੇ ਕਿਉਂਕਿ ਮੈਂ ਇੱਕ ਐਜੂਕੇਟਡ ਫੈਮਿਲੀ ਨੂੰ ਬਿਲੋਂਗ ਕਰਦਾ ਅਤੇ ਮੇਰੇ ਫਾਦਰ ਉਸ ਟਾਈਮ ਦੇ ਗ੍ਰੈਜੂਏਟ ਸਨ ਮਾਈ ਮਦਰ ਇਜ਼ ਆਲਸੋ ਮਤਲਬ ਕਿ ਹਾਇਰ ਐਜੂਕੇਸ਼ਨ ਉਹਨਾਂ ਨੇ ਕੀਤੀ ਹੋਈ ਸੀ ਅਤੇ ਉਹ ਇਹ ਸਾਰਾ ਕੁਝ ਜਿਹੜਾ ਹੈਗਾ ਨਾ ਜੀਨਸ ਦੇ ਵਿੱਚ ਜਦੋਂ ਬੱਚੇ ਨੂੰ ਮਿਲਦਾ ਅਤੇ ਉਹ ਤਾਂ ਫਿਰ ਸ਼ਰਾਰਤਾਂ ਸ਼ਰੂਰਤਾਂ ਤਾਂ ਚੱਲਦੀਆਂ ਰਹਿੰਦੀਆਂ ਨੇ ਹੈਂ ਅਤੇ ਸਾਨੂੰ ਪੜ੍ਹਨ ਲਿਖਣ ਨਾਲੋਂ ਜ਼ਿਆਦਾ ਮੈਨੂੰ ਸ਼ੌਕ ਰਿਹਾ ਬੀਬਾ ਆਹੀ ਨੱਚਣ ਟੱਪਣ ਕੁੱਦਣ ਦਾ ਲੋਕਾਂ ਦੇ ਡਰਾਮੇ ਜਲਸਿਆਂ ਨੂੰ ਦੇਖਣ ਦਾ ਅਤੇ ਅਸੀਂ ਭੱਜ ਜਾਣਾ ਅਤੇ ਫਿਰ ਉੱਥੇ ਆ ਕੇ ਘਰਦਿਆਂ ਨੇ ਖੜਕੈਂਤੀ ਕਰਨੀ ਸਾਡੀ ਕੈਂਤੀ ਹੁੰਦੀ ਸੀ ਹਾਂ ਦੇਖੋ ਉਹ ਹੁਣ ਅੱਜ ਕੱਲ੍ਹ ਦੇ ਜ਼ਮਾਨੇ 'ਚ ਤਾਂ ਨਹੀਂ ਉਸ ਤਰ੍ਹਾਂ ਦੀ ਹੁੰਦੀ ਸਾਡੇ ਵਕਤ ਤਾਂ ਪੂਰੀ ਹੁੰਦੀ ਸੀ ਸਕੂਲ ਦੇ ਵਿੱਚ ਟੀਚਰ ਦੇ ਨਾਲ ਬਣਦੇ ਹੁੰਦੇ ਸੀ ਸਕੂਲ ਦੇ ਵਿੱਚ ਕਾਫੀ ਟੀਚਰਾਂ ਨਾਲ ਬਣਦੀ ਵੀ ਸੀ ਜਿਹੜੇ ਸ਼ਰੀਫ ਕਰਨ ਦੇ ਟੀਚਰ ਸਨ ਜਿਹੜੇ ਡੰਡਾ ਲੁਕੋ ਕੇ ਲਿਆਉਂਦੇ ਸੀ ਉਹਨਾਂ ਨਾਲ ਸਾਡੇ ਮਤਭੇਦ ਹੀ ਰਹੇ ਨੇ ਹਮੇਸ਼ਾ ਦੇਖੋ ਮੈਂ ਉਹੀ ਤੁਹਾਨੂੰ ਦੱਸੀ ਜਾਂਦਾ ਕਿ ਫੇਵਰੇਟ ਟੀਚਰਸ ਦੇ ਵਿੱਚ ਸਕੂਲ ਦੇ ਵਿੱਚ ਤਾਂ ਬਹੁਤ ਇਸ ਤਰ੍ਹਾਂ ਦੇ ਟੀਚਰ ਸੀ ਜਿਹੜੇ ਮਤਲਬ ਕਿ ਬਹੁਤ ਪਿਆਰ ਕਰਦੇ ਸੀ ਉਹਨਾਂ 'ਚ ਜਿਹੜੇ ਟੀਚਰ ਸਾਡੇ ਸੰਗਾਂ ਭੰਗੜੇ ਦੇ ਇੰਚਾਰਜ ਜਾਂ ਸਾਡੇ ਡਰਾਮੇ ਦੇ ਇੰਚਾਰਜ ਜਾਂ ਸਾਡੇ ਡਰਾਮੇ ਦੇ ਇੰਚਾਰਜ ਹੁੰਦੇ ਸੀ ਉਹਨਾਂ ਨਾਲ ਤਾਂ ਸਾਡਾ ਬਹੁਤ ਜ਼ਿਆਦਾ ਮਤਲਬ ਕਿ ਅੱਛਾ ਹੁੰਦਾ ਸੀ ਅਤੇ ਸਾਡੇ ਇੱਕ ਮੈਂ ਹੁਣ ਵੀ ਉਹਨਾਂ ਨੂੰ ਸਲੂਟ ਕਰਦਾ ਵੈਸੇ ਸਾਡੇ ਇੱਕ ਟੀਚਰ ਸੀ ਮੇਰੇ ਸ਼ਫੀ ਮੁਹੰਮਦ ਉਹ ਜੋਗ੍ਰਾਫੀ ਦੇ ਟੀਚਰ ਸੀ ਅਤੇ ਹੁਣ ਵੀ ਮਿਲਦਾ ਜਦੋਂ ਮੈਂ ਉਹਨੂੰ ਨਕਮਸਤਕ ਹੋ ਕੇ ਮਿਲਦਾ ਪਰ ਉਹਨਾਂ ਨੇ ਸਾਨੂੰ ਕੁੱਟ ਕੁੱਟ ਕੇ ਲਿਖਣਾ ਸਿਖਾਇਆ ਉਹਨਾਂ ਦੀ ਕੁੱਟ ਵੀ ਖਾਧੀ ਪਰ ਉਹ ਉਹਨਾਂ ਤੋਂ ਸਿੱਖਿਆ ਬਹੁਤ ਕੁਝ ਸਿੱਖਿਆ ਸਾਨੂੰ ਕਿਵੇਂ ਕਲਮ ਦਬਾਅ ਦੇ ਨਾਲ ਉਹਨਾਂ ਨੇ ਸਾਨੂੰ ਦੱਸਿਆ ਕਿ ਇਹ ਲੈ ਕੇ ਆਉਣੀ ਹੈ ਅਤੇ ਕਈ ਵਾਰ ਭੁੱਲ ਜਾਣਾ ਅਸੀਂ ਉਹ ਤੋਂ ਡੱਕਾ ਕੱਢ ਲੈਣਾ ਮੈਂ ਫਿਰ ਛਿੱਤਰ ਪੈਣੇ ਇਹ ਤਾਂ ਸਾਰਾ ਤੁਰੰਤ ਬਣਾਈ ਹੋਈ ਕਲਮ ਹੈ ਤੁਹਾਡੀ ਹੈ ਸੋ ਇਸੇ ਤਰ੍ਹਾਂ ਡਰਾਇੰਗ ਟੀਚਰ ਸੀ ਕਹਿੰਦੇ ਨੇ ਮੈਥਮੈਟਿਕਸ ਦੇ ਸੂਤ ਸਾਹਿਬ ਸੀ ਹੁਣ ਤਾਂ ਨਹੀਂ ਰਹੇ ਇਜ਼ ਨੋ ਮੋਰ ਸੋ ਉਹ ਬੜੇ ਉਹਨਾਂ ਨਾਲ ਕਹਿੰਦੇ ਨੇ ਮੁਹੱਬਤ ਵੀ ਬਹੁਤ ਰਹੀ ਹੈ ਅਤੇ ਕਈ ਟੀਚਰਾਂ ਦੇ ਨਾਲ ਸਾਡੇ ਮਤਭੇਦ ਵੀ ਰਹੇ ਨੇ ਅੱਜ ਤੇ ਪੱਕਾ ਮਿੱਤਰ ਕਿਹੜਾ ਹੁੰਦਾ ਸੀਗਾ ਦੇਖੋ ਸਕੂਲ ਦੇ ਮਿੱਤਰ ਵੀ ਹਾਲੇ ਤੱਕ ਸਟਿੱਲ ਮਿੱਤਰ ਨੇ ਕਾਲਜ ਦੇ ਵੀ ਮਿੱਤਰ ਸਟਿੱਲ ਮਿੱਤਰ ਨੇ ਯੂਨੀਵਰਸਿਟੀ ਦੇ ਮਿੱਤਰ ਵੀ ਸਟਿੱਲ ਮਿੱਤਰ ਨੇ ਅਤੇ ਅਸੀਂ ਮਿੱਤਰਾਂ ਦੀ ਜਿਹੜੀ ਫਰਿਸ਼ਤ ਹੈਗੀ ਹੈ ਉਹਨੂੰ ਵਧਾਉਂਦੇ ਤੁਰੇ ਗਏ ਹਾਂ ਮੈਂ ਆਪਣੀ ਲਾਈਫ ਦੇ ਵਿੱਚ ਅਤੇ ਮੈਂ ਘਟਾਇਆ ਨਹੀਂ ਅਤੇ ਕਿਸੇ ਨੂੰ ਡਿਲੀਟ ਨਹੀਂ ਕੀਤਾ ਸੋ ਉਹ ਦੋਸਤਾਂ ਦੀ ਫਰਿਸ਼ ਦੇ ਵਿੱਚ ਜਿਵੇਂ ਜਿਵੇਂ ਉਸ ਕਾਫਲੇ ਦੇ ਵਿੱਚ ਲੋਕ ਰਲਦੇ ਗਏ ਮਿੱਤਰਤਾ ਵੱਧਦੀ ਗਈ ਸੋ ਮਿੱਤਰਤਾ ਦਾ ਵਿਸ਼ਾਲ ਘੇਰਾ ਹੈ ਪੂਰੀ ਦੁਨੀਆ 'ਚ ਮਿੱਤਰ ਨੇ ਜੇ ਅੱਜ ਤੁਹਾਡਾ ਚੈਨਲ ਐਡਮਿੰਟਨ 'ਚ ਮੇਨ ਉੱਥੇ ਹੈੱਡ ਆਫਿਸ ਹੈਗਾ ਅਤੇ ਐਡਮਿੰਟਨ 'ਚ ਵੀ ਮੇਰੇ ਬੜੇ ਮਿੱਤਰ ਨੇ ਹਾਂਜੀ ਮਤਲਬ ਉਹ ਦੇਖ ਰਹੇ ਹੋਣਗੇ ਅਤੇ ਯਾਦ ਕਰ ਰਹੇ ਹੋਣਗੇ ਸਾਰੇ ਕਿੱਸੇ ਹਾਂ ਲੱਗਦਾ ਓਬੀਸਲੀ ਕਿਉਂਕਿ ਮੈਂ ਉੱਥੇ ਸ਼ੋਅ ਵੀ ਕੀਤਾ ਇੱਕ ਐਡਮਿੰਟਨ 'ਚ ਮੇਰੇ ਸਤਿਕਾਰਯੋਗ ਮੇਰੇ ਪ੍ਰੋਫੈਸਰ ਟੀਚਰ ਜਿਨ੍ਹਾਂ ਤੋਂ ਮੈਂ ਬੋਕਸਿੰਗ ਸਿੱਖੀ ਸਰਾਜ ਜਗਜੀਤ ਸਿੰਘ ਭੁੱਲਰ ਸਾਹਿਬ ਉਹ ਵੀ ਐਡਮਿੰਟਨ 'ਚ ਰਹਿੰਦੇ ਨੇ ਉਹ ਉਹਨਾਂ ਨੇ ਮੈਨੂੰ ਆ ਕੇ ਮਾਣ ਵੀ ਬਖਸ਼ਿਆ ਮੇਰੇ ਪ੍ਰੋਗਰਾਮ 'ਚ ਸੋ ਇਸ ਤਰ੍ਹਾਂ ਦੇ ਬੜੇ ਉੱਥੇ ਦੋਸਤ ਨੇ ਜਰਨੈਲ ਬਸੋਤੇ ਹੋਣੀ ਨੇ ਫੌਜੀ ਹੋਣੀ ਨੇ ਲਾਲੀ ਢਿੱਲੋਂ ਹੋਣੀ ਨੇ ਸੋ ਬੜੇ ਬੜੇ ਕਾਫੀ ਸਾਰੇ ਨਾਮ ਗਿਣਾਤੇ ਤੁਸੀਂ
ਬਹੁਤ ਨਾਂ ਦੇ ਉੱਤੇ। ਅੱਛਾ, ਕਦੇ ਇੱਦਾਂ ਹੋਇਆ ਕਿ ਮਤਲਬ ਇਸ ਹਫ਼ਤੇ ਦੇ ਦੌਰਾਨ ਮਤਲਬ ਕਾਫ਼ੀ ਇੰਟਰਸਟਿੰਗ ਜੀ ਕੋਈ ਗੱਲ ਤੁਹਾਨੂੰ ਸੁਣਨ ਨੂੰ ਮਿਲੀ ਹੋਵੇ ਤੁਹਾਡੇ ਬਾਰੇ? ਮੇਰੇ ਬਾਰੇ 'ਚ ਆਪਦੇ ਬਾਰੇ 'ਚ ਤਾਂ ਬੰਦਾ ਰੋਜ਼ ਹੀ ਸੁਣਦਾ ਹੈ, ਅਤੇ ਕਿਸੇ ਹੋਰ ਬਾਰੇ ਸੁਣ ਕੇ ਤਾਂ ਫਿਰ ਜ਼ਿਆਦਾ ਸ਼ੌਕ ਹੈ। ਦੇਖੋ, ਮੇਰਾ ਤਾਂ ਹੁਣ ਪਿੱਛੇ 'ਚ ਗਾਣਾ 9 ਨਵੰਬਰ ਨੂੰ ਅਸੀਂ ਬਾਬਾ ਨਾਨਕ ਜੋ ਹੈ ਉਹ ਰਿਲੀਜ਼ ਕੀਤਾ। ਸੋ ਐਸੇ ਥੈਂਕ ਯੂ, ਕਿਉਂਕਿ ਮੇਰੀ ਕੋਸ਼ਿਸ਼ ਸੀ ਕਿ ਵੀ ਦੋਨੇ ਪੰਜਾਬ ਦੇ ਕਲਾਕਾਰ ਉਸ ਗਾਣੇ ਦੇ ਵਿੱਚ ਹੋਣ, ਅਤੇ ਭਾਅ ਜੀ ਮੇਰੇ ਬੜੇ ਸਤਿਕਾਰਯੋਗ ਸ਼ੌਕਤ ਅਲੀ ਸਾਹਿਬ, ਉਹਨਾਂ ਦੇ ਲਖਤੇ ਜਿਗਰ ਮੋਹਸਿਨ ਸ਼ੌਕਤ ਅਲੀ, ਉਹਨਾਂ ਨੇ ਮੇਰੇ ਨਾਲ ਗਾਇਆ ਅਤੇ ਉੱਥੇ ਵੀ ਜਿਹੜਾ ਹੈਗਾ ਪਿਕਚਰਾਈਜ਼ ਕੀਤਾ। ਅਤੇ ਇਕਬਾਲ ਕੈਸਲ ਸਾਹਿਬ ਉਹਨਾਂ ਦਾ ਮੈਂ ਬੜਾ ਰਿਣੀ ਹਾਂ, ਮੋਹਸਿਨ ਦਾ ਬੜਾ ਰਿਣੀ ਹਾਂ, ਬਾਈ ਇਕਬਾਲ ਮਾਲ ਸਾਹਿਬ ਜੋ ਕੈਨੇਡਾ 'ਚ ਬੈਠੇ ਨੇ ਉਹਨਾਂ ਦਾ ਬੜਾ ਰਿਣੀ ਹਾਂ। ਉਹਨਾਂ ਨੇ ਇਸ ਗਾਣੇ ਨੂੰ ਬਹੁਤ ਮਤਲਬ ਕਿ ਅੱਛੇ ਪੱਧਰ 'ਤੇ ਬਣਾਉਣ ਦੇ ਵਿੱਚ ਮੇਰੀ ਸਹਾਇਤਾ ਕੀਤੀ ਹੈ। ਸੋ ਜਿੰਨੇ ਵੀ ਦੋਸਤ ਉਸ ਗੀਤ ਦੇ ਵਿੱਚ ਜੁੜੇ ਅਤੇ ਉਹਨਾਂ ਦਾ ਵੀ ਮੈਂ ਬੜਾ ਰਿਣੀ ਹਾਂ। ਅਤੇ ਕਾਰਨ ਇਹ ਹੁੰਦਾ ਹੈਗਾ, ਤੁਸੀਂ ਕੋਈ ਕੰਮ ਕਰਦੇ ਹੋ, ਅੱਛਾ ਕੰਮ ਕਰਦੇ ਹੋ ਅਤੇ ਮਨ ਨੂੰ ਸਕੂਨ ਆਉਂਦਾ। ਹੁਣੀ ਮੈਂ ਰੀਸੈਂਟਲੀ ਹਾਲੇ ਇਸੇ ਹਫ਼ਤੇ 'ਚ, ਤੁਸੀਂ ਹਫ਼ਤੇ ਦੀ ਗੱਲ ਕਰਦੇ ਹੋ, 3 ਦਿਨ ਪਹਿਲਾਂ ਹੀ ਕਹਿੰਦੇ ਨੇ ਇੱਕ ਵੀਡੀਓ ਪਿਕਚਰਾਈਜੇਸ਼ਨ ਕੀਤੀ ਨਵੇਂ ਨੈਕਸਟ ਸੌਂਗ ਦੀ। ਅਪਕਮਿੰਗ ਸੌਂਗ ਵੀ ਸੁਣ ਲਓ ਹੁਣ ਆਉਣ ਵਾਲਾ ਜਲਦੀ। ਹਾਂ ਬਿਲਕੁਲ, ਅਤੇ ਉਹ ਆ ਵੀ ਰਹੀਆਂ ਨੇ ਬੋਲੀਆਂ, ਅਤੇ ਉਸਦੇ ਵਿੱਚ ਮੇਰਾ ਸਾਥ ਦਿੱਤਾ ਹੈਗਾ ਅਫਸਾਨਾ ਖਾਨ ਨੇ, ਅਤੇ ਮਿਊਜ਼ਿਕ ਕੀਤਾ ਹੈਗਾ ਜੋਗੀਆ ਮਿਊਜ਼ਿਕ ਨੇ, ਅਤੇ ਉਸ ਨੂੰ ਲਿਖਿਆ ਮੇਰਾ ਸਭ ਤੋਂ ਫੇਵਰੇਟ ਜੋ ਰਾਈਟਰ ਹੈਗਾ, ਜੋ ਫੇਵਰੇਟ ਰਾਈਟਰ ਪਤਾ ਚੱਲ ਗਿਆ, ਹਾਂ ਉਹ ਸਾਹਿਬ ਸਾਬੀ, ਉਸਨੇ ਉਹ ਬੋਲੀਆਂ ਨੂੰ ਲਿਖਿਆ। ਸੋ ਉਹਦੇ 'ਚ ਜਿਹੜਾ ਵੀਡੀਓ ਅੰਕਣ ਹੈਗਾ ਉਹ ਸਾਡੇ ਡਾਇਰੈਕਟਰ ਨੇ ਰਵਿੰਦਰ ਰੰਗੋਵਾਲ, ਅਤੇ ਸਿਨੇਮੇਟੋਗ੍ਰਾਫਰ ਨੇ ਬੰਬੇ ਤੋਂ, ਉਹਨਾਂ ਨੇ ਡੀ ਓ ਪੀ ਕੀਤਾ। ਸੋ ਸਾਡੀ ਪੂਰੀ ਟੀਮ ਨੱਚਦੀ ਜਵਾਨੀ ਦੀ, ਅਤੇ ਉਹਦੇ 'ਚ ਕਾਫੀ ਬੰਦੇ ਇਨਵੋਲਵ ਨੇ, ਅਤੇ ਅਸੀਂ ਪੂਰਾ ਪੇਂਡੂ ਕਲਚਰ ਦਿਖਾਉਣ ਦੀ ਕੋਸ਼ਿਸ਼ ਕੀਤੀ ਆ ਉਹਦੇ 'ਚ, ਬੋਲੀਆਂ ਦੇ ਵਿੱਚ ਵੀ ਕਿਵੇਂ ਪਿੰਡ ਦੇ ਵਿੱਚ ਉਹ ਕਹਿੰਦੇ ਨੇ ਕੋਈ ਰਿਚੁਅਲਸ ਦੇ ਉੱਤੇ ਉਹ ਉਸ ਓਕੇਜ਼ਨ ਨੂੰ ਬਿਲਡਅਪ ਕੀਤਾ। ਸੋ ਮੇਰੀ ਕੋਸ਼ਿਸ਼ ਹੈ ਕਿ ਲੋਕ ਇੰਜੋਏ ਕਰਨਗੇ, ਵਾਕਈ ਲੋਕ ਇੰਜੋਏ ਕਰਨਗੇ ਉਹਨਾਂ ਬੋਲੀਆਂ ਨੂੰ। ਸਰ ਫਿਰ ਹੁਣ ਇੱਕ ਬੋਲੀ ਤਾਂ ਬਣਦੀ ਹੈ, ਬੋਲੀ ਬਣਦੀ ਹੈ, ਅਤੇ ਬੋਲੀ ਮੈਂ ਵੈਸੇ ਨਾ ਬੀਬਾ ਸੱਚੀ ਪੁੱਛਦਾ, ਉਹ ਬੋਲੀ ਦਾ ਸਵਾਦ ਬਗੈਰ ਰਿਦਮ ਤੋਂ ਆਉਣਾ ਨਹੀਂ, ਅਤੇ ਕਿਉਂਕਿ ਉਹ ਬੋਲੀ ਜਿਹੜੀ ਹੈਗੀ ਆ ਰਿਦਮ ਰੁਦਮ ਨਾਲ ਹੁੰਦਾ, ਇੱਥੇ ਮਿਊਜ਼ੀਸ਼ੀਅਨ ਮਿਊਜ਼ੀਸ਼ੀਅਨ ਬੈਠੇ ਹੁੰਦੇ, ਫਿਰ ਮੈਨੂੰ ਬੜਾ ਮਜ਼ਾ ਆਉਣਾ ਸੀ ਗਾਉਣ ਦਾ। ਇਮੇਜਿਨਰੀ ਵਰਲਡ 'ਚ ਬਹੁਤ ਜੀਂਦੇ ਨੇ ਆਪਾਂ, ਇਮੇਜਿਨ ਕਰ ਲੈਂਦੇ ਹਾਂ। ਸੋ ਮੈਂ ਚਾਹੁੰਦਾ ਹੈਗਾ ਕਿ ਵੀ ਆਪਾਂ ਮੁੱਠੀ ਵਾਲੇ ਬੰਦ ਰੱਖੀਏ, ਅਤੇ ਉਹਦਾ ਵੀਡੀਓ ਲੋਕਾਂ ਨੂੰ, ਵੀਡੀਓ ਲੋਕਾਂ ਨੂੰ ਦਿਖਾਈਏ, ਥੋੜ੍ਹੀ ਥੋੜ੍ਹੀ ਬਿਲਡ ਅਪ ਤਾਂ ਕ੍ਰੋਸਟੀ, ਠੀਕ ਹੈ, ਕ੍ਰੋਸਟੀ ਬਿਲਡ ਅਪ ਕਰੀਏ, ਮੇਰੇ ਤਾਂ ਆਲਰੇਡੀ ਹੋ ਚੁੱਕੀ ਹੈ। ਅੱਛਾ ਹੁਣ ਦੇਖੋ, ਤੁਹਾਡੇ ਬਹੁਤ ਸਾਰੇ ਫੈਨ ਨੇ, ਠੀਕ ਹੈ, ਤਾਂ ਇਹੋ ਜਿਹਾ ਕਦੇ ਕੋਈ ਫੈਨ ਮੂਮੈਂਟ ਹੋਇਆ ਕਿ ਮਤਲਬ ਤੁਹਾਨੂੰ ਫੈਨ ਮਿਲਦੇ ਸਾਰ ਮਤਲਬ ਬਹੁਤ ਅਟਪਟੀ ਜਿਹੀ ਚੀਜ਼ ਉਹਨੇ ਕੀਤੀ ਹੋਵੇ ਕਦੇ? ਬੜੇ ਇਸ ਤਰ੍ਹਾਂ ਦੇ ਵੀ ਫੈਨ ਬੜੇ ਮਿਲੇ ਨੇ, ਕੁਛ ਫੈਨ ਤਾਂ ਇਸ ਤਰ੍ਹਾਂ ਦੇ ਵੀ ਸੀ, ਇੱਕ ਮੁੰਡਾ ਮੋਹਿਤ ਨਾਂ ਦਾ ਅੰਮ੍ਰਿਤਸਰ ਤੋਂ, ਤਾਂ ਉਹ ਤਾਂ ਮੇਰੇ ਘਰੇ ਹੀ ਆ ਗਿਆ, ਕਹਿੰਦਾ ਜੀ ਮੈਨੂੰ ਤਾਂ ਇੱਥੇ ਹੀ ਰੱਖ ਲਓ। ਅੱਛਾ, ਹਾਂ, ਅਤੇ ਮੈਂ ਕਿਹਾ ਕੀ ਕਰੇਗਾ, ਬਸ ਕਹਿੰਦਾ ਤੁਹਾਡੇ ਬੂਟ ਪਾਲਿਸ਼ ਕਰੂੰਗਾ, ਤੁਹਾਡੇ ਨਾਲ ਰਹੂੰਗਾ, ਤੁਸੀਂ ਜੋ ਕਹੋਗੇ ਉਹ ਮੈਂ ਕਰੂੰਗਾ। ਮੈਂ ਕਿਹਾ ਬੱਚਾ ਤੇਰੀ ਹਾਲੇ ਉਮਰ ਕੰਮ ਕਰਨ ਦੀ, ਮਿਹਨਤ ਕਰਨ ਦੀ, ਹੈਂ, ਅਤੇ ਤੂੰ ਆਪਦਾ ਕੰਮ ਕਰ, ਮਿਹਨਤ ਕਰ, ਅਤੇ ਤੇਰਾ ਜੀ ਜਦੋਂ ਕਰੇ ਐਨੀ ਟਾਈਮ ਤੂੰ ਮੈਨੂੰ ਫੋਨ ਕਰ, ਮੈਨੂੰ ਮਿਲਣ ਆ ਜਾ, ਮੈਂ ਕਦੇ ਅੰਮ੍ਰਿਤਸਰ ਆਇਆ ਤਾਂ ਤੈਨੂੰ ਮੈਂ ਜ਼ਰੂਰ ਮਿਲੂੰ, ਤੇਰੇ ਘਰੇ ਆ ਕੇ ਮਿਲੂੰਗਾ, ਹੈਂ, ਪਰ ਮੈਨੂੰ ਲੋੜ ਨਹੀਂ, ਮੈਂ ਨਾ ਤਾਂ ਨਾਲ ਕਦੇ ਬੋਡੀਗਾਰਡ ਰੱਖੇ ਨੇ, ਅਤੇ ਨਾ ਹੀ ਮੈਂ ਕਦੇ ਕੋਈ ਨਾਲ ਬੰਦੇ ਰੱਖੇ ਨੇ, ਅਤੇ ਮੈਨੂੰ ਮਤਲਬ ਕਿ ਸੱਚੇ ਪਾਤਸ਼ਾਹ ਨੇ ਇਹ ਬਖਸ਼ਿਸ਼ ਕੀਤੀ ਹੋਈ ਹੈ ਕਿ ਇਨਸਾਨ ਇਕੱਲੇ ਹੀ ਆਇਆ ਅਤੇ ਇਕੱਲੇ ਹੀ ਜਾਂਦਾ ਹੈ। ਸੋ ਮੇਰੀ ਆਪਦੀ ਆਈਡੈਂਟੀ ਜਿਹੜੀ ਹੈਗੀ ਆ ਉਹ ਲੋਕਾਂ ਨੇ ਪਰਮਜੀਤ ਸਿੰਘ ਸਿੱਧੂ ਤੋਂ ਪੰਮੀ ਬਾਈ ਬਣਾ, ਬਿਲਕੁਲ ਨਾਮ ਤਾਂ ਤੁਹਾਡਾ ਸਭ ਤੋਂ ਜ਼ਿਆਦਾ ਫੇਮਸ, ਮੈਂ ਤਾਂ ਇਹਨੂੰ ਪੰਮੀ ਬਾਈ ਬਣਾਤਾ। ਸੋ ਪੰਮੀ ਬਾਈ ਨੂੰ ਜਦੋਂ ਜ਼ਰੂਰਤ ਹੋਈ ਤਾਂ ਮੈਂ ਤੈਨੂੰ ਜ਼ਰੂਰ ਕਾਲ ਕਰ ਲਵਾਂਗਾ, ਪਰ ਮੈਨੂੰ ਪਤਾ ਕਿ ਤੂੰ ਮੇਰਾ ਹਾਰਡ ਕੋਰ ਫੈਨ ਹੈ, ਬੜੇ ਬੰਦੇ ਹੁੰਦੇ ਨੇ ਜਿਹੜੇ ਹਾਰਡ ਕੋਰ ਫੈਨ ਹੁੰਦੇ ਨੇ, ਸੋ ਇਸ ਕਰਕੇ ਬੜੇ ਬੜੇ ਮੈਂ ਬੜਾ ਸ਼ੁਕਰਗੁਜ਼ਾਰ ਹਾਂ ਸਾਰੇ ਮੇਰੇ ਫੈਨ ਕਲੱਬਸ ਦਾ, ਮੇਰੇ
ਜਿੰਨੇ ਦੁਨੀਆਂ 'ਚ ਵੱਸਦੇ ਫੈਨਸ ਨੇ ਮੇਰੇ, ਪਾਕਿਸਤਾਨ 'ਚ ਬਹੁਤ ਲੋਕ ਨੇ ਮੇਰੇ ਫੈਨ ਜਿਹੜੇ ਮੈਨੂੰ ਵਟਸਐਪ ਜ਼ਰੀਏ ਜਾਂ ਮੈਸੇਜ ਦੇ ਜ਼ਰੀਏ ਜਾਂ ਮੇਰੇ ਫੇਸਬੁੱਕ ਦੇ ਜ਼ਰੀਏ ਮੈਨੂੰ ਸੁਨੇਹੇ ਕਰਦੇ ਨੇ। ਸੋ ਪੂਰੀ ਦੁਨੀਆਂ 'ਚ ਵੱਸਦੇ ਪੰਜਾਬੀ ਜੋ ਪੰਜਾਬੀ ਜ਼ਬਾਨ ਨੂੰ, ਪੰਜਾਬੀਅਤ ਨੂੰ ਅਤੇ ਪੰਜਾਬੀ ਵਿਰਸੇ ਨੂੰ ਪਿਆਰ ਕਰਦੇ ਨੇ, ਉਹ ਪੰਮੀ ਬਾਈ ਨੂੰ ਪਿਆਰ ਕਰਦੇ ਨੇ। ਬਿਲਕੁਲ ਸਰ, ਬਿਲਕੁਲ। ਮੈਂ ਹੁਣ ਨਾ ਮਹਿਸੂਸ ਕਰ ਸਕਦੀ ਹਾਂ ਇੱਕ ਨਾ ਪੋਜ਼ਿਟਿਵ ਵਾਈਬ ਜਿਹੜੀ ਹੈ, ਮਤਲਬ ਸਰਾਊਂਡਿੰਗ ਬਣ ਚੁੱਕੀ ਹੈ ਇੱਕ। ਵਾਈਬ੍ਰੇਸ਼ਨ ਵਾਈਬ੍ਰੇਸ਼ਨ ਹੋ ਰਹੀ ਹੈ। ਬਿਲਕੁਲ, ਵਾਈਬ੍ਰੇਸ਼ਨ ਪੋਜ਼ਿਟਿਵ ਹੋ ਰਹੀ ਹੈ। ਚਲੋ, ਇਟਸ ਗੁੱਡ, ਇਟਸ ਗੁੱਡ। ਅੱਛਾ, ਤੇ ਹੁਣ ਆਪਣਾ ਕੋਈ ਫੇਵਰੇਟ ਗੀਤ ਜਾਂ ਬੋਲੀ? ਦੇਖੋ, ਫੇਵਰੇਟ ਗੀਤ ਤਾਂ ਮਾਂ ਨੂੰ ਤਾਂ ਸਾਰੇ ਪੁੱਤ ਪਿਆਰੇ ਹੁੰਦੇ ਨੇ, ਮੈਨੂੰ ਤਾਂ ਸਾਰੇ ਚੰਗੇ ਲੱਗਦੇ ਨੇ। ਅਤੇ ਇਸ ਤੋਂ ਬਾਬੇ ਨਾਨਕ ਤੋਂ ਪਹਿਲਾਂ ਮੈਂ ਗੀਤ ਸੀ ਜੋ ਸਤਨਾਮ ਪੰਜਾਬੀ ਦਾ ਲਿਖਿਆ, ਜਿਸ ਨੂੰ ਤ੍ਰਿਲੋਚਨ ਸਿੰਘ ਹੋਣਾ ਨੇ, ਤੋਚੀ ਬਾਈ ਹੋਣਾ ਨੇ ਉਹਦਾ ਸੰਗੀਤ ਤਿਆਰ ਕੀਤਾ, ਅਤੇ ਉਹਦਾ ਰਵਿੰਦਰ ਆਲੂਵਾਲੀਆ ਹੋਣਾ ਨੇ ਉਹਦਾ ਵੀਡੀਓ ਅੰਕਣ ਤਿਆਰ ਕੀਤਾ। ਸੋ ਉਹ ਇਸ਼ਕ ਦੀ ਮੂਰਤ, ਅਤੇ ਉਹ ਗਾਣਾ ਅਸੀਂ ਕਹਿੰਦੇ ਨੇ ਨਸ਼ਰ ਕਰ ਚੁੱਕੇ ਹਾਂ, ਅਤੇ ਉਹ ਲੋਕਾਂ ਨੇ ਤਰੋ ਤਾਜ਼ਾ ਸੁਣਿਆ ਵੀ ਹੈ। ਅਤੇ ਉਹਦੇ ਦੋ ਬੋਲ ਕਹੂੰ ਤਾਂ ਮੈਂ ਉਹ ਬੋਲ ਦਿੰਦਾ, ਜੇ ਮੈਂ ਕੋਈ ਆਪਦੇ ਜਿਸ ਨੂੰ ਜ਼ਿਆਦਾ ਪੰਜਾਬੀ ਲਾਈਕ ਕਰਦੇ ਨੇ ਅਤੇ ਉਹਦੇ ਬੋਲ ਬੋਲਣੇ ਅਤੇ ਉਹਦੇ ਬੋਲ ਬੋਲ ਦੇਣਾ, ਮੈਨੂੰ ਕੋਈ ਪ੍ਰੋਬਲਮ ਨਹੀਂ ਕਿਸੇ ਗਾਣੇ ਦੀ। ਲਓ, ਜਿਹਨੂੰ ਜ਼ਿਆਦਾ ਪੰਜਾਬੀ ਲਾਈਕ ਕਰਨਗੇ ਨਾ ਉਹ ਮੈਂ ਕਹੂੰ, ਜਿਹਨੂੰ ਨੌਨ ਪੰਜਾਬੀ ਵੀ ਸਮਝ ਲੈਂਦੇ। ਨੀ ਮੈਂ ਪਾਣੀ ਉਨੀ ਮੈਂ ਪਾਣੀ ਭਰਨੀਆਂ ਪੱਤਣੋ ਬੜੇ ਨੈਣ ਹੋ ਬੜੇ ਨੈਣ ਨਾ ਰਹਿੰਦੇ ਤੱਕਣੋ ਅੱਲਾ ਜਾਣੇ ਹੋਏ ਅੱਲਾ ਜਾਣੇ ਤੇ ਯਾਰ ਨਾ ਜਾਣੇ ਮੈਂ ਢਾਢੋਲ ਮੈਂ ਢੋਲ ਜਵਾਨੀਆਂ ਮਾਣੇ ਅੱਲਾ ਜਾਣੇ ਤੇ ਯਾਰ ਨਾ ਜਾਣੇ ਮੈਂ ਢੋਲ ਜਵਾਨੀਆਂ ਮਾਣੇ। ਕਿਆ ਬਾਤ ਹੈ ਸਰ, ਤੁਸੀਂ ਆਪਣਾ ਸਿਗਨੇਚਰ ਟੋਨ ਜਿਹੜੀ ਉਹ ਦੇ ਦਿੱਤੀ, ਮਤਲਬ ਹੁਣ ਦਰਸ਼ਕ ਜਿਹੜੇ ਨੇ ਉਹ ਪੂਰੇ ਬਾਗੋ ਬਾਗ ਹੋ ਗਏ। ਅੱਛਾ ਸਰ, ਤੁਸੀਂ ਸਪੋਰਟਸ ਦੀ ਗੱਲ ਕਰ ਰਹੇ ਸੀ, ਤੁਹਾਡੀ ਫੇਵਰੇਟ ਸਪੋਰਟਸ ਕਿਹੜੀ ਹੈ? ਦੇਖੋ, ਮੈਂ ਖੁਦ ਬਜਾਤੇ ਖੁਦ ਬਾਕਸਿੰਗ ਖੇਡੀ। ਅੱਛਾ, ਫੁੱਟਬਾਲ ਖੇਡੀ, ਮੈਨੂੰ ਡਰਨ ਦੀ ਲੋੜ ਨਹੀਂ। ਐਥਲੈਟਿਕਸ ਕੀਤੀ, ਅਤੇ ਮੈਂ ਬਹੁਤ ਮਤਲਬ ਕਿ ਹਾਕੀ ਦਾ ਬਹੁਤ ਵੱਡਾ ਫੈਨ ਹਾਂ, ਸੌਕਰ ਦਾ ਬਹੁਤ ਵੱਡਾ ਫੈਨ ਹਾਂ, ਅਤੇ ਸੌਕਰ 'ਤੇ ਮੈਂ ਰਾਤ ਨੂੰ ਹਰ ਡੇਲੀ ਜੇ ਨਾ ਦੇਖਾਂ ਅੱਧਾ ਪੌਣਾ ਘੰਟਾ ਤਾਂ ਮੈਨੂੰ ਨੀਂਦ ਨਹੀਂ ਆਉਂਦੀ। ਐਂ ਸੋ ਪੂਰੇ ਵਰਲਡ ਦੇ ਜਿੰਨੇ ਵੀ ਪ੍ਰੀਮੀਅਰ ਮੈਚਿਸ ਹੁੰਦੇ ਨੇ, ਸੋ ਮੇਰੀ ਕੋਸ਼ਿਸ਼ ਹੁੰਦੀ ਹੈ ਮੈਂ ਉਹਨਾਂ ਨੂੰ ਕਿਸੇ ਨਾ ਕਿਸੇ ਨੂੰ ਮਾਣਾ ਜ਼ਰੂਰ ਦੇਖਾਂ। ਅਤੇ ਮੈਂ ਅੱਛੀਆਂ ਇੰਟਰਨੈਸ਼ਨਲ ਨੈਸ਼ਨਲ ਨਿਊਜ਼ ਸੁਣਦਾ, ਅਤੇ ਇਹ ਮੇਰੇ ਪਸੰਦੀਦੇ ਨੇ। ਸੋ ਸਪੋਰਟਸ ਦੇ ਵਿੱਚ ਵੈਸੇ ਤਾਂ ਮੈਂ ਸਾਰੀਆਂ ਸਪੋਰਟਸ ਨੂੰ ਲਾਈਕ ਕਰਦਾ, ਪਰ ਕੁਛ ਜਿਹੜੀਆਂ ਬਹੁਤ ਹੀ ਅੱਛੀਆਂ ਲੱਗਦੀਆਂ ਨੇ ਸਾਡੇ, ਜਿਵੇਂ ਕਬੱਡੀ ਪੰਜਾਬੀ ਮਾਂ ਖੇਡ ਹੈ, ਸੋ ਉਹਦਾ ਵੀ ਮੈਂ ਬਹੁਤ ਕਬੱਡੀ ਵੈਸੇ ਵੀ ਲੋਕਾਂ ਨੂੰ ਕਾਫੀ ਪਸੰਦ ਆਉਣ ਲੱਗ ਗਿਆ। ਨਹੀਂ ਪਸੰਦ, ਫੇਵਰਿਟ ਬਣ ਚੁੱਕੀ? ਨਹੀਂ ਨਹੀਂ, ਅਸੀਂ ਤਾਂ ਪਿੰਡਾਂ ਦੇ ਜੰਪਲਾਂ ਬੀਬਾ, ਅਸੀਂ ਤਾਂ ਬਚਪਨ 'ਚ ਦੇਖੀ ਸਭ ਤੋਂ ਪਹਿਲਾਂ ਉਹ ਖੇਡ ਹੈ, ਜਾਂ ਕਹਿੰਦੇ ਨੇ ਜਿਹੜੀ ਫਿੰਡ ਖੁੰਡੀ ਖੇਡੀ ਹੈ ਜਿਹਨੂੰ ਹਾਕੀ ਕਿਹਾ ਜਾਂਦਾ, ਉਹ ਸਾਰਾ ਕੁਛ ਸਾਡੇ ਪਿੰਡਾਂ 'ਚ। ਹੁਣ ਤਾਂ ਮੈਂ ਹਾਲੇ ਕੱਲ੍ਹ ਹੀ ਪਿੰਡੋਂ ਆਇਆ, ਅਤੇ ਹੁਣ ਮੈਨੂੰ ਅਫਸੋਸ ਵੀ ਹੁੰਦਾ ਕਿ ਪਿੰਡਾਂ 'ਚ ਇਹ ਸਾਡੀ ਕਬੱਡੀ ਬਹੁਤ ਘੱਟ ਹੋ ਗਈ ਹੈ, ਅਤੇ ਸਾਡੇ ਕਹਿੰਦੇ ਨੇ ਜਾਂ ਹਾਕੀ ਬਹੁਤ ਘੱਟ ਹੋ ਗਈ ਹੈ, ਫੁੱਟਬਾਲ ਬਹੁਤ ਘੱਟ ਹੋ ਗਈ ਹੈ। ਕੁਛ ਸੈਗਮੈਂਟਸ ਦੇ ਵਿੱਚ ਹੀ ਇਹ ਚੀਜ਼ਾਂ ਪ੍ਰਚਲਿਤ ਨੇ। ਜੇ ਮੈਂ ਹਾਕੀ ਦੀ ਗੱਲ ਕਰਾਂ ਤਾਂ ਉਹ ਜਲੰਧਰ ਸਾਈਡ ਦੇ ਉੱਤੇ ਕੁਛ ਬੱਚੇ ਖੇਡਦੇ ਨੇ, ਫੁੱਟਬਾਲ ਦੀ ਗੱਲ ਕਰਾਂ ਤਾਂ ਉਹ ਹੁਸ਼ਿਆਰਪੁਰ, ਮਾਲਪੁਰ, ਫਗਵਾੜਾ, ਇਹੋ ਜਿਹੀਆਂ ਥਾਵਾਂ 'ਤੇ ਬੱਚੇ ਫੁੱਟਬਾਲ ਖੇਡਦੇ ਨੇ। ਅਤੇ ਕਬੱਡੀ ਕੁਛ ਪਿੰਡਾਂ 'ਚ ਜ਼ਰੂਰ ਹੈ, ਅਤੇ ਅੱਜ ਹਰ ਪਿੰਡ ਦੇ ਵਿੱਚ ਕ੍ਰਿਕਟ ਜ਼ਰੂਰ ਖੇਡਦੇ ਨੇ, ਕ੍ਰਿਕਟ ਦਾ ਹਾਂਜੀ ਬਹੁਤ ਚੱਲਣਾ। ਅਤੇ ਜ਼ਿਆਦਾ ਜਿਹੜਾ ਹੈਗਾ ਸਾਡੇ ਮੀਡੀਆ ਦੇ ਐਕਸਪੋਜ਼ਰ ਕਰਕੇ ਕਹਿ ਲਓ, ਜਾਂ ਰਾਤੋ ਰਾਤ ਅਮੀਰ ਬਣ ਦੇ ਸੁਪਨੇ ਕਹਿ ਲਓ, ਕੁਛ ਨਾ ਕੁਛ ਤਾਂ ਹੈਗਾ ਨਾ ਉਹਦੇ ਪਿੱਛੇ, ਕਿਉਂਕਿ ਉਹ ਵੱਡੇ ਵੱਡੇ ਲੋਕਾਂ ਦੀ ਗੇਮ ਹੈ। ਸੋ ਉਹਨਾਂ ਨੇ ਜਿਹਨੂੰ ਦੁਨੀਆਂ ਦੇ 15 ਮੁਲਕਾਂ ਤੋਂ ਘੱਟ ਲੋਕ ਖੇਡਦੇ ਹੋਣ, ਤਾਂ ਪਰ ਉਹਨੂੰ ਦੁਨੀਆਂ ਦੀ ਨੰਬਰ ਇੱਕ ਗੇਮ ਬਣਾ ਦਿੱਤਾ ਉਹਨਾਂ ਨੇ ਪੈਸੇ ਦੇ ਜ਼ੋਰ 'ਤੇ। ਹੈਂ, ਅਤੇ
ਸੌਕਰ ਹੈਗਾ ਫੁੱਟਬਾਲ 200 ਮੁਲਕ ਖੇਡਦਾ ਉਹਨੂੰ ਅਤੇ ਭਾਰਤ ਦਾ 100ਵਾਂ ਰੈਂਕ ਹੈ ਪਹਿਲੇ ਤਾਂ ਪਤਾ ਨਹੀਂ ਕਦੋਂ ਆਊਗਾ ਅੱਛਾ ਸਰ ਬਚਪਨ ਦੀ ਲਾਈਫ ਬਾਰੇ ਤਾਂ ਤੁਸੀਂ ਦੱਸਤਾ ਹੁਣ ਕਾਲਜ ਵਾਲੀ ਲਾਈਫ ਜਦੋਂ ਇੱਕ ਵਾਰੀ ਸਕੂਲ ਲਾਈਫ ਤੋਂ ਬਾਅਦ ਕਾਲਜ ਲਾਈਫ 'ਚ ਜਾਂਦੇ ਨਾ ਫਿਰ ਇੱਕ ਵਾਰੀ ਤਾਂ ਬੜੀ ਇੰਟਰਸਟਿੰਗ ਬੜੀ ਇੰਟਰਸਟਿੰਗ ਰਹੀ ਆ ਕਾਸ਼ ਮੈਂ ਦੁਬਾਰੇ ਫਿਰ ਕਾਲਜ ਚਲਾ ਜਾਵਾਂ ਸਰ ਤੁਸੀਂ ਤਾਂ ਜਾਂਦੇ ਰਹਿੰਦੇ ਹੋ ਨਹੀਂ ਮੈਂ ਤਾਂ ਯੂਨੀਵਰਸਿਟੀ ਜਾਣਾ ਆਪਦੇ ਕਾਲਜ ਵੀ ਜਾਣਾ ਮੈਂ ਸ਼ਹੀਦ ਊਧਮ ਸਿੰਘ ਮਤਲਬ ਕਿ ਗੌਰਮੈਂਟ ਕਾਲਜ ਬਣ ਗਿਆ ਹੁਣ ਤਾਂ ਉਸ ਦਾ ਵਿਦਿਆਰਥੀ ਰਿਹਾ ਉਸ ਤੋਂ ਮਗਰੋਂ ਪੰਜਾਬੀ ਯੂਨੀਵਰਸਿਟੀ ਦਾ ਵਿਦਿਆਰਥੀ ਰਿਹਾ ਜੈਪੁਰ ਯੂਨੀਵਰਸਿਟੀ ਦਾ ਵਿਦਿਆਰਥੀ ਰਿਹਾ ਸੋ ਉਹ ਵਿਦਿਆਰਥੀ ਅਤੇ ਮੈਂ ਸਟਿਲ ਵਿਦਿਆਰਥੀ ਹਾਂ ਵਿਦਿਆਰਥੀ ਦਾ ਮਕਸਦ ਹੁੰਦਾ ਕਿ ਜਿਹੜਾ ਬੰਦਾ ਆਪਣੇ ਸਿੱਖਣ ਦੇ ਖਾਨਿਆਂ ਨੂੰ ਬੰਦ ਨਹੀਂ ਕਰਦਾ ਅਤੇ ਮੈਂ ਸਟਿਲ ਸਿੱਖਦਾ ਆਪ ਤੋਂ ਛੋਟੇ ਤੋਂ ਵੀ ਸਿੱਖਦਾ ਆਪ ਤੋਂ ਵੱਡੇ ਤੋਂ ਵੀ ਸਿੱਖਦਾ ਆਪ ਤੋਂ ਹਾਣੀ ਤੋਂ ਵੀ ਸਿੱਖਦਾ ਜਿੱਥੇ ਕੋਈ ਸਿੱਖਣ ਵਾਲੀ ਚੀਜ਼ ਹੁੰਦੀ ਹੈ ਜ਼ਰੂਰ ਸਿੱਖਣੀ ਚਾਹੀਦੀ ਹੈ ਅਤੇ ਇਹ ਮੈਂ ਸਾਰਿਆਂ ਨੂੰ ਗੁਜ਼ਾਰਿਸ਼ ਕਰਦਾ ਕਿ ਬੰਦਾ ਸਾਰੀ ਜ਼ਿੰਦਗੀ ਸਿੱਖਦਾ ਰਹਿੰਦਾ ਸੋ ਮੈਨੂੰ ਪਰ ਜੋ ਕਾਲਜ ਦੇ ਵਿੱਚ ਉਹ ਮਾਣ ਜੋ ਪਿਆਰ ਜੋ ਖਲੂਸ ਮੈਂ ਹਾਸਲ ਕੀਤਾ ਆਪਦੇ ਡਿਊਰਿੰਗ ਮਤਲਬ ਕਿ ਪ੍ਰੈਪ ਤੋਂ ਲੈ ਕੇ ਫਾਈਨਲ ਤੱਕ ਰੀਅਲੀ ਆਈ ਐਮ ਵੈਰੀ ਥੈਂਕਫੁੱਲ ਆਈ ਐਮ ਵੈਰੀ ਗ੍ਰੇਟਫੁੱਲ ਉਹ ਸਾਰੇ ਮੈਂ ਟੀਚਰਾਂ ਦਾ ਧੰਨਵਾਦੀ ਹਾਂ ਸਾਰੇ ਆਪਣੇ ਵਿਦਿਆਰਥੀ ਦੋਸਤਾਂ ਦਾ ਧੰਨਵਾਦੀ ਹਾਂ ਅਤੇ ਉੱਥੇ ਬੀਬਾ ਮੈਂ ਆਪਦੀਆਂ ਕਲਚਰ ਐਕਟੀਵਿਟੀਜ਼ ਨੂੰ ਵੀ ਬਰਕਰਾਰ ਰੱਖਿਆ ਆਪਦੀ ਸਪੋਰਟਸ ਨੂੰ ਵੀ ਬਰਕਰਾਰ ਰੱਖਿਆ ਅਤੇ ਆਪਦੀ ਲੀਡਰਸ਼ਿਪ ਨੂੰ ਵੀ ਬਰਕਰਾਰ ਰੱਖਿਆ ਹੈ ਅਤੇ ਸਟੂਡੈਂਟ ਯੂਨੀਅਨ ਦਾ ਵੀ ਮੈਂ ਸਰਗਰਮ ਨੇਤਾ ਮੈਂਬਰ ਬਣ ਕੇ ਰਿਹਾ ਹੈ ਸੋ ਆਲਰਾਊਂਡਰ ਕੋਸ਼ਿਸ਼ ਸੀ ਕਿ ਵੀ ਸਾਰੇ ਦੋਸਤਾਂ ਨਾਲ ਅੱਛਾ ਨਿਭਾਂ ਅਤੇ ਅੱਛਾ ਕੰਮ ਕਰਾਂ ਆਪਦੇ ਕਾਲਜ ਲਈ ਕੁਛ ਕਰ ਸਕਾਂ ਅਤੇ ਕਾਲਜ ਨੂੰ ਅਚੀਵਮੈਂਟਸ ਵੀ ਦਵਾਈਆਂ ਅਤੇ ਪਹਿਲੀ ਵਾਰ ਮਤਲਬ ਕਿ ਕਾਲਜ ਨੂੰ ਯੂਨੀਵਰਸਿਟੀ ਲੈਵਲ ਤੱਕ ਆਪਦੇ ਫੋਕ ਡਾਂਸਰਸ ਨੂੰ ਲੈ ਕੇ ਗਿਆ ਜਿੱਤਿਆ ਸੀ ਅਤੇ ਉਸ ਵਾਲਾ ਕਿੱਸਾ ਸੁਣਾਓ ਉਹ ਮੂਮੈਂਟ ਬਹੁਤ ਭਾਵਨਾ ਉੱਪਰ ਹੁੰਦਾ ਮਤਲਬ ਮੇਰੇ ਲੇਟ ਪ੍ਰੋਫੈਸਰ ਰਾਜਪਾਲ ਹੁਣ ਤਾਂ ਸਾਡੇ ਦਰਮਿਆਨ ਨਹੀਂ ਰਹੇ ਅਤੇ ਮੈਂ ਉਹਨਾਂ ਤੋਂ ਬਹੁਤ ਕੁਛ ਅਸੀਂ ਹਾਸਲ ਕੀਤਾ ਲਾਈਫ ਦੇ ਵਿੱਚ ਅਤੇ ਉਹਨਾਂ ਨੇ ਕੈਨੇਡਾ ਚਲੇ ਗਏ ਟੂਰ 'ਤੇ ਅਤੇ ਪਿੱਛੋਂ ਸਾਡੇ ਉੱਥੇ ਮੈਡਮ ਸੀ ਬਾਜ ਅਤੇ ਉਹਨਾਂ ਦੇ ਧਰਮ ਪਤਨੀ ਬਣ ਗਏ ਕੁਲਦੀਪ ਕੌਰ ਟਵਾਣਾ ਉਹਨਾਂ ਨੂੰ ਅਸੀਂ ਇੰਚਾਰਜ ਬਣਾ ਲਿਆ ਭੰਗੜੇ ਦਾ ਅਤੇ ਅਸੀਂ ਭੰਗੜੇ ਦੀ ਟੀਮ ਤਿਆਰ ਕੀਤੀ ਤਾਂ ਜਦੋਂ ਅਸੀਂ ਫਸਟ ਆਏ ਤਾਂ ਉਹ ਸਾਨੂੰ ਮੈਡਮ ਕਹਿਣ ਲੱਗੇ ਵੀ ਮੁੰਡਿਓ ਜੋ ਅੱਜ ਤੁਸੀਂ ਖਾਣਾ ਨਾ ਉਹ ਖਾਓ ਅਸੀਂ ਕਿਹਾ ਜੀ ਫਿਰ ਤੁਸੀਂ ਸਾਨੂੰ ਚੰਗੇ ਰੈਸਟੋਰੈਂਟ 'ਚ ਲੈ ਕੇ ਜਾਓ ਸੋ ਅਸੀਂ ਖੂਬ ਰੱਜ ਕੇ ਮੌਜ ਮਸਤੀ ਕੀਤੀ ਤਾਂ ਉਹਨਾਂ ਨੂੰ ਇਸ ਗੱਲ ਦਾ ਯਕੀਨ ਆਇਆ ਕਿ ਇਹ ਸਾਰੀ ਮਿਹਨਤ ਤੁਹਾਡੀ ਆ ਹੈ ਵੀ ਵਿਦਿਆਰਥੀਆਂ ਨੇ ਮਿਹਨਤ ਕੀਤੀ ਤਾਂ ਅਸੀਂ ਜੋਨਲ ਯੂਥ ਫੈਸਟੀਵਲ 'ਚੋਂ ਫਸਟ ਆਏ ਮੈਂ ਮਤਲਬ ਕਿ 40-45 ਕਾਲਜਾਂ 'ਚੋਂ ਫਸਟ ਆਉਣਾ ਉਦੋਂ ਮਾਇਨੇ ਰੱਖਦਾ ਸੀ ਸੋ ਉਹਨਾਂ ਟਾਈਮਾਂ ਦੇ ਵਿੱਚ ਫਿਰ ਅਸੀਂ ਜਿੱਤ ਹਾਸਲ ਕਰਨ ਤੋਂ ਬਾਅਦ ਮਤਲਬ ਕਿ ਯੂਨੀਵਰਸਿਟੀ ਲੈਵਲ 'ਤੇ ਆਏ ਸੋ ਬਾਅਦ 'ਚ ਫਿਰ ਮੈਂ ਯੂਨੀਵਰਸਿਟੀ ਟੀਮ ਦਾ ਵੀ ਮੈਂਬਰ ਬਣਿਆ ਇੱਥੇ ਵੀ ਬੜਾ ਭੰਗੜਾ ਪਾਇਆ ਇੰਟਰ ਯੂਨੀਵਰਸਿਟੀ ਤੱਕ ਗਏ ਸੋ ਜ਼ਿੰਦਗੀ ਦਾ ਜੋ ਲੁਤਫ ਉਹ ਵਿਦਿਆਰਥੀ ਜੀਵਨ ਸੀ ਬੀਬਾ ਉਹ ਵਾਕਈ ਬਹੁਤ ਵਧੀਆ ਸੀ ਸਭ ਯਾਦ ਕਰਦੇ ਹੁੰਦੇ ਸਰ ਫਿਰ ਅੱਛਾ ਇੱਕ ਹੋਰ ਕੋਈ ਕਿੱਸਾ ਕਾਲਜ ਦੇ ਨਾਲ ਕੋਈ ਰਿਲੇਟਿਵ ਕਾਲਜ ਦੇ ਨਾਮ ਤਾਂ ਬੜੇ ਕਿੱਸੇ ਨੇ ਹੁਣ ਆਪਾਂ ਕਾਲਜ ਦੇ ਕਿੱਸਿਆਂ ਨੂੰ ਛੱਡ ਕੇ ਗਾਂਹ ਵਧੀਏ ਸਰ ਆਪਾਂ ਅੱਗੇ ਵਧੀਆ ਅੱਛਾ ਜਦੋਂ ਰੋਜ਼ਮਰਾ ਦੀ ਜ਼ਿੰਦਗੀ ਤੋਂ ਆਪਾਂ ਥੋੜ੍ਹੇ ਜਿਹੇ ਉੱਗ ਜਾਂਦੇ ਹਾਂ ਹੈ ਨਾ ਤਾਂ ਆਪਾਂ ਨੂੰ ਹੁੰਦਾ ਕਿ ਇੱਥੇ ਹੋਲੀਡੇ 'ਤੇ ਜਾਣਾ ਚਾਹੀਦਾ ਜਾਂ ਕਿਤੇ ਘੁੰਮਣ ਫਿਰਨ ਜਾਣਾ ਚਾਹੀਦਾ ਅਤੇ ਤੁਸੀਂ ਕਿੱਥੇ ਜਾਂਦੇ ਹੋ ਮੇਰੀ ਸੈਰਗਾਹ ਮੇਰੀ ਘੁੰਮਣ ਫਿਰਨ ਮੇਰਾ ਪਿੰਡ ਮੇਰੇ ਦੋਸਤ ਕਿਆ ਬਾਤ ਅਤੇ ਮੈਂ ਜਦੋਂ ਵੀ ਮਹਿਸੂਸ ਕਰਦਾ ਅਤੇ ਮੈਂ ਆਪਣੇ ਦੋਸਤਾਂ 'ਚ ਜਾਂਦਾ ਉਹਨਾਂ ਨਾਲ ਬਹਿਣਾ ਉਹਨਾਂ ਨਾਲ ਉੱਠਦਾ ਪੁਰਾਣੀਆਂ ਗੱਲਾਂ ਸਾਂਝੀਆਂ ਕਰਦਾ ਫਿਰ ਆਪਣੀ ਪਿੰਡ ਦੀਆਂ ਗਲੀਆਂ ਨੂੰ ਘੁੰਮਦਾ ਅਤੇ ਪਿੰਡ ਦੀਆਂ ਸੈਰਗਾਹਾਂ ਦੇ ਵਿੱਚ ਤੜਕੇ ਲੰਮੀ ਸੈਰ ਕਰਦਾ ਅਤੇ ਆਪਦੇ ਖੇਤਾਂ ਨੂੰ ਟਹਿਲਦਾ ਆਪਣੀਆਂ ਫਸਲਾਂ ਨੂੰ ਵੇਖਦਾ ਅਤੇ ਆਪਦੇ ਲੋਕਾਂ ਨੂੰ ਮਿਲਦਾ ਅਤੇ ਫਿਰ ਮੈਨੂੰ ਫਰੈਸ਼ਨੈਸ ਆ ਜਾਂਦੀ ਦੁਬਾਰਾ ਮੈਂ ਹਾਲੇ ਕੱਲ੍ਹ ਹੀ ਫਰੈਸ਼ ਹੋ ਗਿਆ ਮੈਂ ਐਨਰਜੀ ਫੀਲ ਕਰ ਸਕਦੀ ਪੰਜਾਬ ਤੋਂ ਇਲਾਵਾ ਤੁਹਾਨੂੰ ਹੋਰ ਕਿਹੜੀ ਸਟੇਟ ਹੈ ਜਿਹੜੀ ਵਧੀਆ ਲੱਗਦੀ ਆ ਮੈਨੂੰ ਸਾਰੀਆਂ ਵਧੀਆ ਸਟੇਟਾਂ ਲੱਗਦੀਆਂ ਨੇ ਸੱਚੀ ਪੁੱਛਦੇ ਹੋ ਮੈਂ ਮੋਸਟਲੀ ਕੋਈ ਇਹੋ ਜਿਹੀ ਸਟੇਟ ਹੋਣੀ ਹਿੰਦੁਸਤਾਨ ਦੀ ਜਿਹੜੀ ਮੈਂ ਨਹੀਂ ਘੁੰਮੇ ਆ ਲੇਹ ਲਦਾਖ ਤੋਂ ਲੈ ਕੇ ਮਤਲਬ ਕਿ
कन्याकुमारी तक। अच्छा जी। इधर नॉर्थ ईस्ट भी सारा ते वो मैं सारे कुंटा जड़ियाँ हैगियाँ ने वो घूमिया ने हिंदुस्तान दियाँ साढ़े जिन्ना हिंदुस्तान की खूबसूरती है शायद ही किसी बाहरले मुल्क चो नहीं खूबसूरती हो शायद ही किसी बाहरले मुल्क चो नहीं खूबसूरती हो साढ़े हर तरह का मौसम है साढ़े हर तरह की स्टेज का आपू अपना एक एटमोसफियर है आपू अपना एक कल्चर है हैं तो जदों साड़ियाँ सारिया स्टेटा अपना कल्चर पेश कर दियां ने तां उदी दिख ही वक्री होंदी उदी दिख ही वक्री होंदी है क्योंकि मैं बड़ा रिपब्लिक डे परेड्स इंजॉय कीतियां ने नैशनल फेस्टिवल इंजॉय किए ने सो वो उहदे च बहुत कुछ सीखा भी है बहुत कुछ सीखा भी है बहुत कुछ देखा भी है तो सो इस करके मैनू तो राजस्थान के टिब्बे भी सोहने लगते हैं हाँ जी तो मैनू तो ले भी बहुत वधिया लगता है मैनू कश्मीर की खूबसूरती भी बहुत वधिया लगती है मैनू हिमाचल भी अच्छा लगता है हैं तो मैनू इस तरह जे मैं जावा केरला दे विच जावा जा साउथ दे विच जावा हैं तो जा बॉम्बे जावा जा गोवा जावा जा मैं कहिंदे ने इस नॉर्थ ईस्ट जावा बंगाल जावा जा मैं कहिंदे ने असाम जावा जा मेघालय जावा तो सब हर थान की आपो अपनी खूबसूरती है तो मैं खूबसूरती इंजॉय करता हिंदी भी मैं बोल लेना अंग्रेजी भी मैं बोल लेना उर्दू वाले थोड़ा थोड़ा हाँ बस इन की आदियां ने बाकी तो नहीं बाली को कोशिश की सीखने की पर लैंग्वेजा सीखनिया चाहिए ने भाषावान कोई माड़िया नहीं सीखना कोई कम माड़ा नहीं पर मैं प्यार अपनी माँ बोली नूं करदा पंजाबी जी मैं पंजाबी हाँ तो पंजाबी मेरी बोली है असी ढोले माइये लामदे असी ढोले माइये लामदे सानू शौक नचण गाउण दा हां पुत पंजाबी दोस्तो क्या बात है सर क्या बात है मैं ए, ए, मतलब मैं ना जो मैं फाइनलाइज किया कि तुम इतने इंटरव्यू देने आ रहे हो तो मैं बस यही मैं उन्होंने लाइव इतने नाल बैठते हुए गाना गाते हुए सुनूंगी मैं तो वो बस मेरे जो दिमाग च आ रहे थे ना ये चीज तो मैं अपने आप रोक ही नहीं पा रही थी कदों इंटरव्यू करूंगी कदों इंटरव्यू करूंगी तो फोन बारी बारी कर दी कितने का गए तो सर हूँ जाते जाते दर्शकों की कहना चाहोगे देखो जी दर्शक सारे बहुत सियाने ने दर्शकों सारा कुछ पता है तो मैं कहना कुछ नहीं चाहता मैं तो बेनती करनी है तो बेनती जी हैगी है वो सिर्फ तो सिर्फ यही हैगी है तमाम साडे पंजाबी दोस्तों चाहे वह हिंदुस्तान के पंजाबी चाहे वह पाकिस्तान के पंजाबी कि असी अपनी माँ बोली नूं प्यार करिए अपने पंजाब नूं अपनी पंजाबीयत नूं प्यार करिए अपने कल्चर नूं प्यार करिए ते असी आपसी प्यार हमदर्दी एक दूजे प्रति खिच नूं उस तरह रखिए ते साड़ी आपस की मजबूती साड़ा भाईचारा ते साड़ी सांझ ते साड़ा पंजाब इस तरह आबाद रहे खुशहाल रहे ते इस तरह असी तरक्कियां करते रहिए ते ये दुआवां सारे करिए रलके करिए आओ दोस्तो असी अपने पंजाब नूं अपने वतन नूं अपनी माँ बोली नूं वध तों वध प्यार करिए ते मान देिए सत्कार देिए भवें भाई जी तुहाडा बहुत ਬਹੁਤ ਸ਼ੁਕਰੀਆ ਸਾਡੇ ਨਾਲ ਵੱਖਰੀ ਜਿਹੀ ਮੁਲਾਕਾਤ ਕਰਨ ਦਾ ਸੱਚੀ ਇਹ ਮੁਲਾਕਾਤ ਜਿਹੜੀ ਨਾ ਬਹੁਤ ਵੱਖਰੀ ਰਹੀ ਤੁਸੀਂ ਕਿਹਾ ਸੀ ਵੱਖਰੀ ਮੁਲਾਕਾਤ ਤੇ ਵੱਖਰੀ ਕਰ ਲਈ ਆਪਾਂ ਨੇ ਬਿਲਕੁਲ ਬਿਲਕੁਲ ਸੋ ਤੁਹਾਡਾ ਬਹੁਤ ਬਹੁਤ ਸ਼ੁਕਰੀਆ ਹੈ ਤੇ ਸਟਾਰ ਕੈਨੇਡਾ ਦਾ ਬਹੁਤ ਬਹੁਤ ਧੰਨਵਾਦ ਕਿ ਤੁਸੀਂ ਮੈਨੂੰ ਆਪਦੇ ਮੰਚ ਤੇ ਸੱਦਿਆ ਤੇ ਮੈਨੂੰ ਇਹ ਮਾਨ ਦਿੱਤਾ ਥੈਂਕ ਯੂ ਵੈਰੀ ਮੱਚ ਤੇ ਇਸੀ ਵੱਖਰੀ ਮੁਲਾਕਾਤ ਪੰਮੀ ਬਾਈ ਜੀ ਦੇ ਨਾਲ ਜਿਨ੍ਹਾਂ ਨਾਲ ਆਪਾਂ ਕਾਫੀ ਸਾਰੀ ਵੱਖਰੇ ਅੰਦਾਜ਼ ਦੇ ਵਿੱਚ ਗੱਲਾਂ ਬਾਤਾਂ ਕੀਤੀਆਂ ਤੇ ਉਹਨਾਂ ਨੇ ਵੀ ਕਾਫੀ ਸਾਰੀ ਵੱਖਰੀਆਂ ਗੱਲਾਂ ਆਪਾਂ ਨੂੰ ਦੱਸੀਆਂ ਤੇ ਹੋਰ ਅਪਡੇਟਸ ਦੇ ਲਈ ਵੇਖਦੇ ਰਹੋ ਸਟਾਰ ਕੈਨੇਡਾ ਟੀਵੀ ਹੁਣ ਮੈਨੂੰ ਦੇ ਦਿਓ ਇਜਾਜ਼ਤ ਧੰਨਵਾਦ ਫੋਰ ਮੋਰ ਇਨਫੋਰਮੇਸ਼ਨ ਸਬਸਕ੍ਰਾਈਬ ਦ ਚੈਨਲ ਐਂਡ ਪ੍ਰੈਸ ਦ ਬੈਲ ਆਈਕਨ